प्यारे दर्शकों, तुहानू रंगां दे त्यौहार होली दियां बहुत बहुत मुबारकां। अज दी वीडियो विच आपां गल करांगे कि होली क्यों मनाई जांदी आ, कदों तो मनाई जांदी आ, कित्थे कित्थे मनाई जांदी आ, किवें मनाई जांदी आ। सब तो पहली गल कि बहुत सारे जिहड़े साडे त्यौहार ने वो असल दे विच तां मौसम दी तब्दीली नाल संबंध रखते आ, फसल बाड़ी नाल संबंध रखते आ। ये त्यौहार आ जिहड़े वो मौसम दे विच आउंदी तब्दीली दा सूचक हुंदे आ, ते जिहड़ी ये त्यौहार आ आम करके ये मार्च दे महीने दे विच आउंदा है, ते फग्गण दी पूर्णमासी नूं मनाया जांदा है। वैसे इस दा जिहड़ा आरंभ आ वो तां बसंत दे नाल ही शुरू हो जांदा है कि बसंत तों ये लगातार 40 दिन भी मनाया जांदा है, पर जिहड़ा मुख त्यौहार आ वो कहा जा सकदा है कि फग्गण दी पूर्णमासी नूं मनाया जांदा है। उस तों 1 दिन पहलां होली दहन कीती जांदी है। ये होली दा जिहड़ा त्यौहार आ ये भावां मौसम दी तब्दीली नाल जुड़िया होया है, इस समय तो बाद जिहड़ी सर्दी आ वो एक तरह नाल खत्म हो जाती आ, बनस्पति जिहड़ी बसंत विच पूरी तरह मौली हुंदी आ, फुल खिड़े हुंदे आ, रंग खिड़े हुंदे आ। पर इस नूं मुढ़ले तौर ते जे असीं देखीए तां ये एक तरह दा काम नाल संबंधित त्यौहार भी हैगा। तो इस बारे जिहड़ियां मिथ कथावां मिलदियां जां साडे कोले जिहड़े इतिहासक हवाले मिलदे आ, तां इतिहासक हवाले तां इस दे बहुत पुरातन काल तों मिलदे आ, पुराने संस्कृत ग्रंथां विच वी इस दा जिक्र आ। दक्षणी भारत दे विच जिहड़ा ये त्यौहार आ ये इस चीज़ नाल जोड़ के मनाया जांदा है कि शिवजी जी भगती कर रहे सीगे तां कामदेव ने अपने बाणा नाल उन्हां दी जिहड़ी बिरती आ वो भंग कर दित्ती, उन्हां दी जिहड़ी तपस्या भंग कर दित्ती। तो उस तों उन्हां च उन्हां ने गुस्से हो के कामदेव नूं साड़ दित्ता, ते कामदेव दी जिहड़ी पत्नी आ रती उस दे कहण ते कुछ लोग कहिंदे आ कि पुनर जीवित भी कीते गए। तां ये एक तरह नाल काम दे उत्तेजना, काम नूं दबाउणा ते काम नूं प्रगटाउणा, इस दा ये प्रगटाया है कि आम जिंदगी दे विच जिहड़ा काम आ वो दबाया होया हुंदा हैगा, पर खास मौक्यां ते वो प्रगट हो जांदा है, जिवें होली दे त्यौहार दे समें होली दे दिनां विच प्रगट हो जांदा है। पर इस नाल जे इहनूं बिल्कुल ही बेलगाम छड्ड दित्ता जावे तां इह विनाश दा कारण बणदा है। इस करके इस नूं दबाया जाणा भी चाहीदा है, पर जिहड़ा उहनूं मुड़ पुनर सुरजीत करना है वो शायद इस पासे वल इशारा करदा है कि काम बगैर संसार खड़ जाएगा। उत्तरी भारत दे विच जिहड़ी होली दा त्यौहार आ वो उस तरह काम नाल जोड़ के नहीं मनाया जाता। इत्थे जिहड़ा मुख तौर पर इस नूं हरनाक्ष दी मिथ नाल जोड़िया जाता है कि जिहड़ा राजा हरनाक्ष आ उसने की कीता सी कि उसने कहा कि मैनू रब मन्नो, पर जिहड़ा प्रहलाद आ उहने रब मन्नण तों इनकार कर दिता। सिट्टे वजों जिहड़ी हरनाक्ष दी भैण होलिका सी, जिस नूं इस चीज़ दा वरदान प्राप्त सी, उहने शिवजी तों वरदान लिया होया सीगा कि जे उहने एक विशेष किस्म दी उस कोल चादर जां फुलकारी सी कि जिहड़ी उपर लै लैंदी सी तां उस नूं अग कुझ नहीं कहिंदी सी, तां उसने अपने भरा हरनाक्ष दे कहण ते प्रहलाद नूं जिहड़ा गोदी विच लै लिया। तां भी उस तों बाद ये कि अग लगा दित्ती गई तां समझिया तां ये जांदा सी जां सोचिया तां ये सी हरनाक्ष ने ते होलिका ने, क्योंकि अग होलिका नूं कुझ नहीं कहेगी पर प्रहलाद सड़ जाएगा। कहा जांदा है कि होनी जिही वापरी जां कुदरती उस समय हनेरी चली तां वो जिहड़ी चादर जां जिहड़ी फुलकारी आ वो उड के जिहड़ी हैगी आ प्रहलाद ते पै गई, तां प्रहलाद तां जिहड़ा बच गया ते जिहड़ी होलिका है वो मारी गई। होलिका दहन इस करके ही ये किया जाता है आम करके होली तो 1 दिन पहला, तो यह भी एक ये नाल मिथ जोड़ी जाती है। जिहड़ी तीजी मिथ हैगी असल दे विच कृष्ण दे नाल जोड़ी जाती है,
कि ये कृष्ण का जिहड़ा मामा कंस आ वह कृष्ण नूं मरवाउणा चाहुंदा सीगा ते सिट्टे वजों उसने जिहड़ी पूतना दाई आ उस दे जिहड़ा दुध नूं जहर ला के भेजिया पर जिहड़ा हैगा कृष्ण जी वह बच गए पर पूतना दा उन्होंने वध कर दिता ते यह पूतना दे वध दा दृश्य हैगा। इस प्रकार असी ये मिथ्यासक कथावां ने पर इन्हां कथावां दे प्रतीकात्मक अर्थ हुंदे आ ते इन्हां प्रतीकां दे पिछे सानू समझना पैंदा कि इन्हां तिन्हां ही मिथां दे विच किते ना किते काम भी आ मौत भी आ शिव भी आ। इत्थों ये भी लगता है कि शायद जिहड़ा ये त्यौहार ਇਹ ਦਰਾਵਣ ਕਾਲ ਸਮੇਂ ਤੋਂ ਹੀ ਚੱਲਿਆ ਆਉਂਦਾ ਹੈ। ਮੁੱਢਲੇ ਤੌਰ 'ਤੇ ਭਾਵਾਂ ਇਹ ਮੌਸਮ 'ਤੇ ਬਨਸਪਤੀ ਨਾਲ ਸੰਬੰਧ ਰੱਖਦਾ ਹੋਵੇ ਬਨਸਪਤੀ ਦੇ ਮੌਲਣ ਨਾਲ ਸੰਬੰਧ ਰੱਖਦਾ ਹੋਵੇ ਪਰ ਇਸ ਨਾਲ ਸੰਬੰਧਿਤ ਆ ਜਿਹੜਾ ਇਹ ਕਾਮ ਨਾਲ ਵੀ ਸੰਬੰਧਿਤ ਹੈਗਾ। ਇਸ ਨੂੰ ਮਨਾਉਣ ਦਾ ਢੰਗ ਮੋਟੇ ਤੌਰ 'ਤੇ ਤਾਂ ਇਹ ਹੀ ਆ ਕਿ ਇਸ ਦਿਨ ਇੱਕ ਦੂਸਰੇ ਉੱਤੇ ਰੰਗ ਪਾਏ ਜਾਂਦੇ ਨੇ ਗੁਲਾਲ ਛਿੜਕਿਆ ਜਾਂਦਾ ਹੈ ਗੁਲਾਲ ਪਾਇਆ ਜਾਂਦਾ ਹੈ ਖੇਡਿਆ ਜਾਂਦਾ ਹੈਗਾ ਪਰ ਇਸ ਦੇ ਕੁਝ ਹੋਰ ਰੂਪ ਵੀ ਮਿਲਦੇ ਨੇ ਖਾਸ ਕਰਕੇ ਇਹ ਕਿ ਕੁਝ ਇਲਾਕਿਆਂ ਦੇ ਵਿੱਚ ਜਿਹਨੂੰ ਕਹਿੰਦੇ ਆ ਕਿਹਾ ਜਾ ਸਕਦਾ ਹੈਗਾ ਕਿ ਚਿੱਕੜ ਮਿੱਟੀ ਦੇ ਵਿੱਚ ਲੱਥ ਪੱਥ ਕੀਤਾ ਜਾਂਦਾ ਹੈ ਪਾਣੀ ਇੱਥੋਂ ਤੱਕ ਕਿ ਗੰਦਾ ਪਾਣੀ ਇੱਕ ਦੂਜੇ 'ਤੇ ਪਾਇਆ ਜਾਂਦਾ ਹੈਗਾ। ਇੱਕ ਤਰ੍ਹਾਂ ਨਾਲ ਜਿਹੜਾ ਹੋਲੀ ਦਾ ਤਿਉਹਾਰ ਆ ਇਹ ਬੰਧਨ ਮੁਕਤਤਾ ਦਾ ਤਿਉਹਾਰ ਆ ਅਤੇ ਔਰਤਾਂ ਜਿਹੜੀਆਂ ਉਸ ਦਿਨ ਖਾਸ ਕਰਕੇ ਯੂਪੀ ਅਤੇ ਹਰਿਆਣੇ ਦੇ ਵਿੱਚ ਉਹ ਡਾਂਗਾਂ ਲੈ ਕੇ ਮਰਦਾਂ ਨੂੰ ਕੁੱਟਦੀਆਂ ਨੇ ਜਾਂ ਮਰਦਾਂ ਦੇ ਪਿੱਛੇ ਪੈਂਦੀਆਂ ਨੇ ਅਤੇ ਉਹ ਇੱਕ ਤਰ੍ਹਾਂ ਨਾਲ ਇਹ ਵਲਗਣਾਵਾਂ ਤੋੜਨ ਦਾ ਵੀ ਆ ਜਿਹੜੇ ਦਿਓਰ ਭਾਬੀ ਦੀ ਅਤੇ ਜਿਹੜੀ ਜੀਜਾ ਸਾਲੀ ਦੀਆਂ ਜਿਹੜਾ ਇਤਿਹਾਰ ਆ ਉਹਨਾਂ ਵਿੱਚ ਵਿਸ਼ੇਸ਼ ਕਰਕੇ ਮਨਾਇਆ ਜਾਂਦਾ ਅਤੇ ਆਪਾਂ ਜਾਣਦੇ ਹਾਂ ਕਿ ਦੋਵੇਂ ਰਿਸ਼ਤੇ ਅਜਿਹੇ ਨੇ ਕਿ ਜਿਹੜੇ ਵੈਸੇ ਤਾਂ ਮਰਿਆਦਾ ਪਰਕ ਹੁੰਦੇ ਨੇ ਪਰ ਜੇ ਇਹਨਾਂ ਵਿੱਚ ਕਾਮ ਦੀ ਮਰਿਆਦਾ ਟੁੱਟ ਵੀ ਜਾਵੇ ਤਾਂ ਬਹੁਤਾ ਇਹ ਮੰਦ ਮਾੜਾ ਨਹੀਂ ਉਸ ਤਰ੍ਹਾਂ ਸਮਝਿਆ ਜਾਂਦਾ ਗਾ ਕਿਉਂਕਿ ਇਹ ਇੱਕ ਉਸ ਰਿਸ਼ਤੇ ਦੇ ਵਿੱਚ ਵਿਚਰਦੇ ਆ ਕਿ ਜਿਸ ਕਬੀਲੇ ਤੋਂ ਜਿਸ ਪਰਿਵਾਰ ਤੋਂ ਲੜਕੀ ਲਈ ਜਾ ਸਕਦੀ ਆ ਤਾਂ ਇਸ ਕਾਰਨ ਕਰਕੇ ਇਹ ਜਿਹੜਾ ਦਿਓਰ ਭਾਬੀ ਦਾ ਅਤੇ ਜੀਜਾ ਸਾਲੀ ਦਾ ਰਿਸ਼ਤਾ ਹੈ ਇਹ ਇੱਕ ਪੜਾਅ 'ਤੇ ਤਾਂ ਇਹ ਮਰਿਆਦਾ ਪਰਕ ਵੀ ਹੁੰਦਾ ਪਰ ਇੱਕ ਪੜਾਅ 'ਤੇ ਇਹਦੇ ਵਿੱਚ ਖੁੱਲ੍ਹ ਵੀ ਲਈ ਜਾਂਦੀ ਆ ਅਤੇ ਹੋਲੀ ਦੇ ਦਿਨ ਹੈਗੇ ਆ ਉਹ ਜਿਹੜੇ ਖੁੱਲ੍ਹ ਦੇ ਦਿਨ ਹੁੰਦੇ ਆ। ਇਹ ਜਿਹੜਾ ਹੋਲੀ ਦਾ ਤਿਉਹਾਰ ਹੈਗਾ ਇਸ ਨੂੰ ਕੁਝ ਲੋਕ ਹੋਲਿਕਾ ਨਾਲ ਜੋੜਦੇ ਨੇ ਕੁਝ ਕ੍ਰਿਸ਼ਨ ਨਾਲ ਜੋੜਦੇ ਨੇ ਕੁਝ ਸ਼ਿਵਜੀ ਨਾਲ ਜੋੜਦੇ ਨੇ ਕੁਝ ਇਹਦੀ ਖਿੱਚ ਧੂ ਇਸ ਕਰਕੇ ਵੀ ਕਰਦੇ ਨੇ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਛੋਲੇ ਨੇ ਉਹ ਕਿਹਾ ਜਾ ਸਕਦਾ ਕਿ ਉਹਨਾਂ ਨੂੰ ਟਾਟਾਂ ਜਾਂ ਡਾਡਾਂ ਲੱਗ ਜਾਂਦੀਆਂ ਅਤੇ ਉਹਨਾਂ ਜਿਹੜੇ ਕੱਚਾ ਛੋਲੀਆ ਹੈਗਾ ਉਸ ਨੂੰ ਜਿਹੜਾ ਅੱਗ ਦੇ ਵਿੱਚ ਭੁੰਨਿਆ ਜਾਂਦਾ ਉਹਨਾਂ ਨੂੰ ਵੀ ਹੋਲਾਂ ਕਹਿੰਦੇ ਨੇ। ਕੁਝ ਲੋਕ ਇਸ ਕਰਕੇ ਇਹਨੂੰ ਕੱਚੀਆਂ ਹੀ ਮਤਲਬ ਕਿ ਭੁੰਨ ਕੇ ਅੱਗ ਦੇ ਉੱਤੇ ਮਤਲਬ ਕਿ ਕੱਚੇ ਛੋਲੀਏ ਨੂੰ ਅੱਗ ਉੱਤੇ ਭੁੰਨ ਕੇ ਸਮੇਤ ਬੂਟਿਆਂ ਦੇ ਉਸੇ ਤਰ੍ਹਾਂ ਟਾਟਾਂ ਦੇ ਵਿੱਚ ਹੀ ਭੁੰਨ ਕੇ ਫਿਰ ਬਾਅਦ ਦੇ ਵਿੱਚ ਉਹਨਾਂ ਟਾਟਾਂ ਦੇ ਵਿੱਚੋਂ ਛੋਲੇ ਕੱਢ ਕੇ ਖਾਧੇ ਜਾਂਦੇ ਆ ਅਤੇ ਇਸ ਕਾਰਨ ਕਰਕੇ ਕਈ ਬੰਦੇ ਇਸ ਨੂੰ ਹੋਲਾਂ ਕਿਉਂਕਿ ਉਹਨਾਂ ਨੂੰ ਹੋਲਾਂ ਕਰਨੀਆਂ ਕਹਿੰਦੇ ਆ ਇਸ ਨੂੰ ਵੀ ਹੋਲੀ ਦੇ ਨਾਲ ਜੋੜਦੇ ਨੇ। ਨਿਸ਼ਚੇ ਹੀ ਪੰਜਾਬ ਦੇ ਵਿੱਚ ਹਰਿਆਣੇ ਦੇ ਵਿੱਚ ਹਿਮਾਚਲ ਦੇ ਵਿੱਚ ਰਾਜਸਥਾਨ ਦੇ ਵਿੱਚ ਯੂਪੀ ਦੇ ਵਿੱਚ ਹੋਲੀ ਆ ਜਿਹੜੀ ਮੱਧ ਪ੍ਰਦੇਸ਼ ਦੇ ਵਿੱਚ ਵੱਡੀ ਪੱਧਰ 'ਤੇ ਮਨਾਈ ਜਾਂਦੀ ਆ ਅਤੇ ਹੋਲੀਆਂ ਦੇ ਦਿਨਾਂ ਦੇ ਵਿੱਚ ਇਹ ਵੀ ਹੈ ਕਿ ਜਿਹੜਾ ਕਿਹਾ ਜਾ ਸਕਦਾ ਹੈ ਕਿ ਜਿਹੜਾ ਸਿੱਖ ਧਰਮ ਹੈਗਾ ਉਸ ਦੇ ਵਿੱਚ ਜਿਹੜੀ ਹੋਲਾ ਮਹੱਲਾ ਮਨਾਇਆ ਜਾਂਦਾ ਆਮ ਕਰਕੇ ਤਿੰਨ ਦਿਨ ਮਨਾਇਆ ਜਾਂਦਾ ਹੈ ਅਤੇ ਹੋਲੇ ਮਹੱਲੇ ਦੇ ਵਿੱਚ ਇਹ ਕਿ ਉਸ ਤਰ੍ਹਾਂ ਜਿਹੜਾ ਰੰਗ ਨਾਲ ਖੇਡਣ ਦੀ ਬਜਾਏ ਹਥਿਆਰਾਂ ਨਾਲ ਖੇਡਿਆ ਜਾਂਦਾ ਤਲਵਾਰ ਦਾ ਗੱਤਕੇਬਾਜ਼ੀ ਦਾ ਜੌਹਰ ਦਿਖਾਇਆ ਜਾਂਦਾ। ਫਿਰ ਇਹ ਵੀ ਕਿਹਾ ਜਾ ਸਕਦਾ ਹੈਗਾ ਕਿ ਘੋੜ ਸਵਾਰੀ ਦੇ ਕਰਤੱਵ ਦਿਖਾਏ ਜਾਂਦੇ ਆ ਤੋ ਇੱਕ ਤਰ੍ਹਾਂ ਨਾਲ ਇਹ ਕਿ ਇਹ ਪੁਰਾਣੇ ਹੀ ਤਿਉਹਾਰ ਦਾ ਸਿੱਖ ਧਰਮ ਦੇ ਅਨੁਸਾਰ ਹੀ ਰੂਪਾਂਤਰਣ ਕੀਤਾ ਗਿਆ ਹੈ ਜਿਹੜਾ ਤਿਉਹਾਰ ਮੁੱਖ ਤੌਰ 'ਤੇ ਵਰਜਨਾਵਾਂ ਨੂੰ ਤੋੜਨ ਵਾਲਾ ਅਤੇ ਕਾਮ ਨਾਲ ਤੋੜਨ ਕਾਮ ਦੀਆਂ ਜਿਹੜੇ ਬੰਧਨ ਨੇ ਉਹਨਾਂ ਨੂੰ ਤੋੜਨ ਵਾਲਾ ਸੀਗਾ ਤਾਂ ਇਹ ਜਦੋਂ ਸਿੱਖ ਧਰਮ ਦੇ ਵਿੱਚ ਇਹ ਹੋਲਾ ਮਹੱਲਾ ਮਨਾਇਆ ਜਾਂਦਾ
ਅਤੇ ਇਸ ਨੂੰ ਇੱਕ ਤਰ੍ਹਾਂ ਨਾਲ ਅਧਿਆਤਮਿਕ ਰੰਗ ਵਿੱਚ ਰੰਗਿਆ ਜਾਂਦਾ ਹੈ, ਪਰ ਅਧਿਆਤਮਿਕ ਤੋਂ ਵੀ ਵੱਧ ਇਹ ਦੁਨਿਆਵੀ ਭੌਤਿਕ ਜਾਂ ਕਹਿ ਲਓ ਕਿ ਜੰਗਜੂ ਮਾਹੌਲ ਵਿੱਚ ਢਾਲਿਆ ਜਾਂਦਾ ਹੈਗਾ। ਜਦੋਂ ਸਿੱਖ ਧਰਮ ਪੈਦਾ ਹੋਇਆ ਸੀ ਉਸ ਸਮੇਂ ਇਸ ਧਰਮ ਦੇ ਜਦੋਂ ਖਾਲਸੇ ਨੂੰ ਅੰਮ੍ਰਿਤ ਛਕਾਇਆ ਗਿਆ ਉਸ ਸਮੇਂ ਇਹ ਲੋੜ ਵੀ ਸੀ ਕਿ ਜਿਹੜੇ ਹੈਗੇ ਆ ਇੱਕ ਦੂਸਰੇ ਦੇ ਉੱਤੇ ਚਿੱਕੜ ਸਿੱਟ ਕੇ ਇੱਕ ਦੂਸਰੇ ਨੂੰ ਲਿਬੇੜਨ ਦੀ ਬਜਾਏ ਜਿਹੜੇ ਉਸ ਦਿਨ ਜਿਹੜਾ ਜੰਗਜੂ ਕਰਤੱਵ ਦਿਖਾਏ ਜਾਣ ਤਾਂ ਇਹ ਦਿਖਾਏ ਜਾਂਦੇ ਆ। ਹੁਣ ਵੀ ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਹੋਲਾ ਮਹੱਲਾ ਭਰਦਾ ਤਾਂ ਉਸ ਦਿਨ ਫਿਰ ਜਿਹੜੇ ਨਿਹੰਗ ਸਿੰਘ ਨੇ ਉਹ ਆਪਦੇ ਗੱਤਕੇ ਦੇ ਜੌਹਰ ਦਿਖਾਉਂਦੇ ਨੇ। ਜਿਹੜਾ ਹੋਲੀ ਦਾ ਤਿਉਹਾਰ ਹੈਗਾ ਇਹ ਇਸ ਰੂਪ ਵਿੱਚ ਤਾਂ ਨਹੀਂ ਪਰ ਕੁਝ ਅਦਲਵੇਂ ਬਦਲਵੇਂ ਰੂਪ ਵਿੱਚ ਕੁਝ ਹੋਰ ਦੇਸ਼ਾਂ ਦੇ ਵਿੱਚ ਵੀ ਮਨਾਇਆ ਜਾਂਦਾ ਹੈਗਾ। ਕਿਤੇ ਯਾਨੀ ਕਿ ਜਿਹਨੂੰ ਕਹਿੰਦੇ ਆ ਟਮਾਟਰਾਂ ਨਾਲ ਹੋਲੀ ਖੇਡੀ ਜਾਂਦੀ ਹੈ, ਕਿਤੇ ਜਿਹੜੀ ਹੈਗੀ ਆ ਮੱਡ ਨਾਲ ਯਾਨੀ ਕਿ ਚਿੱਕੜ ਨਾਲ ਹੋਲੀ ਖੇਡੀ ਜਾਂਦੀ ਹੈਗੀ ਆ। ਕਈ ਥਾਵਾਂ 'ਤੇ ਜਿਹੜਾ ਰਾਜਾ ਹੈਗਾ ਉਸ ਦਾ ਇੱਕ ਦਿਨ ਦੇ ਲਈ ਜਲੂਸ ਕੱਢਿਆ ਜਾਂਦਾ ਹੈਗਾ, ਜਲੂਸ ਤੋਂ ਭਾਵ ਉਸ ਨੂੰ ਮਸ਼ਕਰੀਆਂ ਕੀਤੀਆਂ ਜਾਂਦੀਆਂ, ਉਸ ਨੂੰ ਜਿਹਨੂੰ ਕਹਿ ਸਕਦੇ ਹਾਂ ਕਿ ਨੀਵਾਂ ਦਿਖਾਇਆ ਜਾਂਦਾ ਹੈ। ਕਈ ਕਬੀਲਿਆਂ ਦੇ ਵਿੱਚ ਇਹ ਰਿਵਾਜ਼ ਵੀ ਪ੍ਰਚਲਿਤ ਆ। ਪਰ ਆਪਾਂ ਨੂੰ ਇੱਕ ਗੱਲ ਪੱਕੀ ਸਮਝਣੀ ਚਾਹੀਦੀ ਹੈ ਕਿ ਇਹ ਜਿਹੜੇ ਤਿਉਹਾਰ ਹੈਗੇ ਆ ਇਹ ਭਾਵਾਂ ਸਮੇਂ ਦੇ ਨਾਲ ਇਹਨਾਂ ਨਾਲ ਬਹੁਤ ਜ਼ਿਆਦਾ ਮਿਥਿਹਾਸ ਜੁੜ ਜਾਂਦਾ ਹੈਗਾ, ਇਹਦੇ ਨਾਲ ਇਤਿਹਾਸਿਕ ਘਟਨਾਵਾਂ ਜੁੜ ਜਾਂਦੀਆਂ, ਪਰ ਬੁਨਿਆਦੀ ਤੌਰ 'ਤੇ ਜਿਹੜੇ ਇਹ ਤਿਉਹਾਰ ਨੇ ਇਹ ਕੁਦਰਤ ਦਾ ਜਿਹੜੇ ਰੰਗ ਬਦਲਦੇ ਨੇ ਰੁੱਤਾਂ ਨਾਲ ਉਹਨਾਂ ਦੀ ਤਬਦੀਲੀ ਦੇ ਸੂਚਕ ਹੁੰਦੇ ਨੇ, ਅਤੇ ਜਿਹੜੀਆਂ ਮਨੁੱਖ ਦੀਆਂ ਬੁਨਿਆਦੀ ਭਾਵਨਾਵਾਂ ਨੇ ਖਾਸ ਕਰਕੇ ਜਿਹੜੀ ਕਾਮ ਦੀ ਭਾਵਨਾ ਵਾ ਉਸ ਦੇ ਉੱਪਰ ਜਿਹੜੇ ਬੰਧਨ ਲਾਏ ਜਾਂਦੇ ਆ ਉਹਨਾਂ ਦਾ ਇੱਕ ਤਰ੍ਹਾਂ ਦਾ ਪ੍ਰਗਟਾਵਾ ਜਾਂ ਉਹਨਾਂ ਦਾ ਜਿਹੜਾ ਅਦਾਤ ਰੂਪ ਪੇਸ਼ ਹੁੰਦਾ ਹੈਗਾ। ਅਤੇ ਹੋਲੀ ਦੇ ਦਿਨ ਜਿਹੜੀਆਂ ਵਰਜਨਾਵਾਂ ਉਹ ਤੋੜੀਆਂ ਜਾਂਦੀਆਂ। ਇਹ ਇਸੇ ਕਰਕੇ ਇਸ ਦਿਨ ਜਿਹਨੂੰ ਕਹਿੰਦੇ ਆ ਰੁੱਸੇ ਵੀ ਮਨਾਏ ਜਾਂਦੇ ਆ, ਤਾਂ ਰੁੱਸੇ ਵੀ ਮਨਾਏ ਜਾਂਦੇ ਆ, ਪਰ ਕਈ ਵਾਰ ਗੱਲ ਉਲਟੀ ਵੀ ਪੈ ਜਾਂਦੀ ਆ ਕਿ ਮੰਨੇ ਮਨਾਏ ਜਿਹੜੇ ਦੋਸਤ ਨੇ ਉਹ ਵੀ ਕਿਸੇ ਗੱਲੋਂ ਰੰਗ ਪਾਉਣ ਤੋਂ ਜਾਂ ਜ਼ਬਰਦਸਤੀ ਕਿਸੇ ਨਾਲ ਹੋਲੀ ਖੇਡਣ ਤੋਂ ਗੁੱਸੇ ਹੋ ਜਾਂਦੇ ਨੇ। ਤਾਂ ਪਰ ਉੱਥੇ ਅਕਸਰ ਹੀ ਇੱਕ ਨਾਰਾ ਲੈਂਦਾ ਬੁਰਾ ਮਤ ਮਾਨੋ ਹੋਲੀ ਹੈ, ਅਤੇ ਬਹੁਤ ਸਾਰੇ ਜਿਹੜੇ ਆਪਣੇ ਅਖਬਾਰ ਨੇ ਉਹ ਇਸ ਦਿਨ ਰੰਗ ਬਿਰੰਗੀਆਂ ਝੂਠੀਆਂ ਪਰ ਖਬਰਾਂ ਵੀ ਛਾਪਦੇ ਨੇ, ਤਾਂ ਉਹਨਾਂ ਦਾ ਵੀ ਇੱਕ ਮੰਤਵ ਹੁੰਦਾ ਕਿ ਹਾਸਾ ਠੱਠਾ ਕੀਤਾ ਜਾਵੇ, ਬੁਰਾ ਮਤ ਮਾਨੋ ਹੋਲੀ ਹੈ। ਤਾਂ ਹੋਲੀ ਦੇ ਤਿਉਹਾਰ ਦੀਆਂ ਤੁਹਾਨੂੰ ਇੱਕ ਵਾਰ ਫਿਰ ਬਹੁਤ ਬਹੁਤ ਮੁਬਾਰਕਾਂ। ਇਸ ਨੂੰ ਅਸੀਂ ਕਿਸੇ ਜਾਤ ਧਰਮ ਜਾਂ ਇਲਾਕੇ ਨਾਲ ਨਾ ਜੋੜੀਏ, ਇਸ ਨੂੰ ਜ਼ਿੰਦਗੀ ਦੇ ਜਸ਼ਨ ਵਜੋਂ ਅਤੇ ਕੁਦਰਤੀ ਢੰਗ ਨਾਲ ਜੀਵਨ ਜਿਉਣ ਦੇ ਅਤੇ ਬੰਧਨ ਮੁਕਤ ਸੁਤੰਤਰ ਜੀਵਨ ਜਿਉਣ ਦੇ ਪ੍ਰਤੀਕ ਵਜੋਂ ਮਨਾਈਏ, ਅਤੇ ਇਹ ਖੁਸ਼ੀਆਂ ਹਰ ਦੇ ਹਿੱਸੇ ਆਉਣ, ਇਹ ਰੰਗ ਹਰ ਇੱਕ ਦੇ ਹਿੱਸੇ ਆਉਣ। ਜ਼ਿੰਦਗੀ ਬਹੁ ਰੰਗਾਂ ਨਾਲ ਹੀ ਰੰਗਮਈ ਬਣਦੀ ਹੈ। ਮਿਹਰਬਾਨੀ।